कि कल अपने हो गए दो नुकसान। सॉरी कल ब्लॉग नहीं आया, ब्लॉग ना आने का रीजन ये कि कल मैं उठा ही बड़ा लेट सीगा। अज डैडी होनी सवेरे सवेरे पमिया मत्था टेक भी आए, मैं हरे सत्ता उठदा हूँ। वेरी गुड, साढ़े घर सारे मेहनती ने। मजाक करदा वा, ये रीजन नहीं सीगा, रीजन ये सीगा कि कल अपने हो गए दो नुकसान। पहला नुकसान टाइम हो गया दोपहर दे 12:30, अज सवेर का कुछ नहीं किया। दरअसल गल हो गई इदा, जी आप उपर पीवीसी लवाई से ना, वेद एंड च ना दो बॉक्स लवाए थे, जिद आप सिल्वर प्ले बटन रखना वा। वो कल जो कि फिट कर रहे थोड़ी जी एलफी डुल गई, हूँ एलफी लेंदी नहीं, सारे तरीके बना ले, अपना स्पिरिट भी ला ली, थिनर भी ला के देख लिया, नील तेजाब भी पा के देख लिया, गर्म पानी भी कर लिया, दारू भी पा ली, सारे करके देख लिया। हूँ अखीरला बर्तन लगे सी आह चीजा, ये हम सिमरन ने एक वीडियो बना के भेजी है, मतलब वो उत्थे उहदे कोई गाहां गाहां मेरे फ्रेंड कोई मिस्त्री ने, वो कहंदे ट्रैक्टर वाले, वो कहंदे भी इदां ट्राई करके देखे, हुण आपां इह करके देखदे आं। सही गल आ। अपने कोल ने चार आइटम, एक हैगा बेकिंग पाउडर, एक भांडे धोण वाला, एक विनेगर ते एक हैगा स्पिरिट। हुण तुसीं सोचोगे रुमाल कित्थों आ गया, दरअसल पहला शॉट तो बाद मैं अड्डे ते जा के आया दुबारा, ते हुण फिर कर लगे। हुण आपां इहदे पाउणे आ दो चमचे पा ली, पवन दो चमचे पा लो, दो चमचे पा लिया भाई दे बेकिंग पाउडर दे, ठीक है। ते हुण पाउणा सूप, अंदाजे नाल पा पा लेने आ, ते बहुत बहुत है ना। यस, ते बाकी आपां हुण इहनूं थोड़ा वध पावांगे, विनेगर ही है, विनेगर इहनूं आपां बस अपने ना दो की पीस खराब हो चंगी तरह रला लो पहला, अपने दो पीसा ते डुली एलफी। वैसे तो आप दो नवे भी लिया सकते हैं, बट अज सीगा संडे, वो दुकान वाले फोन नहीं चकते, मैं जब तक कल तक एक्सपेरिमेंट करके देख लेने, जे कामयाब हो गया तो ठीक है, नहीं फिर कैंसल। पहला मैं तेजाब भी पा के लेके आया, उहदे नाल गल नहीं बनी, थिनर लैके आया उहदे नाल गल नहीं बनी, फिर एक पुरानी दारू की बोतल पई सी उहदे नाल गल नहीं बनी, तो हुण लास्ट स्टैप वो बरतन लग्या वा, जे हो गया तो ठीक है, नहीं फिर कल जेड़े आ दो पलाइया ने नवी लै आवे, लो जी फड़े माड़ा जा। जो ए गिला गिला होंगे वा उ हर बारी इन्हों का लै गया सुख तक तुम टी शर्ट भी आदि लपेड़ी फिर दे। तुम क्या जब तक अपना सारा काम निबड़ना आप मिस्त्री बन जाए, संभाल बहुत रखनी पऊ आप। जेडी आप लाई सी फ्लेक्स क्विक जमा ही लेंदी बाली पैनी मेहनत लगू कहते पूरी। वैसे इधरले पासे भी सीगे फेविकोल दे निशान, इतना दा साफ हो गया, उधर थोड़ी वध सीगी ओह नहीं हो रही, ਸਵੇਰ ਦਾ ਲੱਗਿਆ ਹੋਇਆ ਅੱਜ ਇਹਨੂੰ, ਮੈਂ ਕਹਿੰਦਾ ਮੈਂ ਵੀ ਮੜ ਕੇ ਟ੍ਰਾਈ ਮਾਰ ਕੇ ਦੇਖ ਲਵਾਂ। ਹਾਂ ਦੋ ਨੁਕਸਾਨ ਹੋ ਗਏ ਕੱਲ ਦੇ, ਕੱਲ ਇੱਕ ਆਹ ਲਾਈਟ ਵੀ ਖਰਾਬ ਹੋ ਗਈ, ਆਹ ਪਈ ਆ ਹੁਣ ਇਹ ਵੀ ਬਦਲਾ ਕੇ ਲਿਆਉਣੀ ਆ, ਨਹੀਂ ਅੱਜ ਮੈਂ ਤਾਂ ਹੀ ਨਹੀਂ ਗਿਆ, ਫਿਰ ਮੈਂ ਕਿਹਾ ਐਤਵਾਰ ਆ
ਲੁਧਿਆਣੇ ਦਾ ਕੀੜਾ ਕਦੇ ਵਾਧੂ ਨਿਕਲ ਜਾਵੇ। ਅੱਜ ਆਪਾਂ ਆਹ ਟਰਾਈ ਮਾਰ ਲੈਨੇ ਤੇ ਲੈ ਗਿਆ ਠੀਕ ਆ ਨਹੀਂ ਉਹ ਫਰਕ ਤਾਂ ਪੈਂਦਾ ਥੋੜਾ ਥੋੜਾ ਟਾਈਮ ਬਹੁਤ ਲੱਗੂ ਟਾਈਮ ਬੜਾ ਜ਼ਿਆਦਾ ਮੈਂ ਆਪਣੇ ਜਿਹੜਾ ਇੱਥੇ ਪਿੰਡ ਰੰਗ ਵਾਲਾ ਵਾ ਡੈਡੀ ਨੂੰ ਵੀ ਫੋਨ ਕਰਿਆ ਸੀਗਾ ਉਹ ਕਹਿੰਦਾ ਲੈ ਤਾਂ ਜਾਓ ਬਟ ਮਿਹਨਤ ਲੱਗੂਗੀ ਜੋ ਕਿ ਅਸੀਂ ਲਾ ਰਹੇ ਹਾਂ ਹਾਂ ਹੁਣ ਮੈਨੂੰ ਆਇਆ ਹੁਣ ਬਣਿਆ ਪਿਆ ਹੁਣ ਕਾਹਨੂੰ ਛੇੜਨਾ ਯਾਰ ਹੁਣ ਵਧੀਆ ਪੂਰਾ ਸਾਰਾ ਸੈੱਟ ਪੂਰੀ ਆ ਵਧੀਆ ਸੈਟਿੰਗ ਬਾਕਸਾਂ ਦੀ ਬਹੁਤ ਸੋਹਣੀ ਆਈ ਹੋਈ ਆ ਹੁਣ ਵੈਸੇ ਨੂੰ ਬਾਕਸ ਨੇ ਰਿਟਨ ਲੈਟਾਂ ਸਾਨੂੰ ਬਾਕਸਾਂ 'ਚ ਇੱਦਾਂ ਲਾਈਟਾਂ ਲੱਗਣੀਆਂ ਨੇ ਬਾਕੀ ਉੱਪਰਲੇ ਤੁਹਾਨੂੰ ਬਾਅਦ 'ਚ ਦਿਖਾਊਂਗਾ ਜਦੋਂ ਸਾਰੀਆਂ ਚੱਲ ਪਈਆਂ ਹੁਣ ਇੰਨਾ ਤਾਂ ਨਹੀਂ ਪਤਾ ਲੱਗਦਾ ਬਟ ਥੋੜ੍ਹਾ ਜਿਹਾ ਨਾ ਦੇਖੋ ਆਹ ਦੇਖੋ ਇੱਥੇ ਪਤਾ ਲੱਗਦਾ ਵਾ ਵੀ ਉਰੇ ਉਹ ਲੈਣ ਜੀ ਜਾਂਦੀ ਆ ਅਤੇ ਹੁਣ ਇਹਦਾ ਹੱਲ ਦੇਖਦੇ ਹਾਂ ਸ਼ਾਮ ਨੂੰ ਹੁਣ ਜਿਹੜਾ ਆਪਣਾ ਰੰਗ ਕਰਨ ਵਾਲਾ ਵੀਰਾ ਵਾ ਉਹ ਆਊਗਾ ਜੇ ਉਹਨੇ ਕੋਈ ਹੱਲ ਕਰਤਾ ਠੀਕ ਆ ਨਹੀਂ ਫਿਰ ਆਪਾਂ ਇਹਨੂੰ ਚੇਂਜ ਵੀ ਕਰ ਸਕਦੇ ਹਾਂ ਐਂ ਵੀ ਰੱਖ ਸਕਦੇ ਹਾਂ ਕਹਿੰਦੇ ਹੁੰਦੇ ਆ ਨਾ ਚਿਹਰੇ 'ਤੇ ਥੋੜ੍ਹੇ ਦਾਗ ਚੰਗੇ ਹੁੰਦੇ ਆ ਡੈਡੀ ਵੀ ਆ ਗਏ ਨਹੀਂ ਡੈਡੀ ਬਸ ਹੋ ਗਈ ਯਾਰ ਬਾਕੀ ਇਧਰ ਆਪਣਾ ਐਲ ਸੀ ਡੀ ਵਾਲਾ ਐਲ ਈ ਡੀ ਪਤਾ ਨਹੀਂ ਕੀ ਹੁੰਦਾ ਐਲ ਸੀ ਡੀ ਵਾਲਾ ਬੋਕਸ ਵੀ ਰੈਡੀ ਹੋ ਰਿਹਾ ਪਰ ਇਹ ਬਹੁਤ ਦਰਾਜ ਰੈਡੀ ਹੋ ਗਏ ਡਰੈਸਰ ਦੇ ਡਰੈਸਰ ਆਪਣੇ ਇੱਧਰ ਪਏ ਦੇ ਉੱਪਰ ਸਨਮੈਕਾ ਲੱਗ ਚੁੱਕਿਆ ਹੈ ਅਤੇ ਬਾਕੀ ਮੈਨੂੰ ਲੱਗਦਾ ਜਿੱਦਣੇ ਕੱਲ੍ਹ ਨੂੰ ਪਰਸੋਂ ਤੱਕ ਆਪਣਾ ਖਤਮ ਹੋ ਜਾਣਾ ਸੀਗਾ ਬਟ ਅੱਜ ਸਾਰੇ ਦਿਹਾੜੇ ਸੀ ਸਵੇਰੇ ਤਿੰਨੀ ਜਾਣੇ ਅਸੀਂ ਉਹਨੂੰ ਵੀ ਲੱਗੇ ਰਹੇ ਪਹਿਲਾਂ ਅਤੇ ਹੁਣ ਦੇਖਦੇ ਹਾਂ ਕਿੱਦਣ ਤੱਕ ਕੰਮ ਫਿਨਿਸ਼ ਹੁੰਦਾ ਹਾਂਜੀ ਕਿਵੇਂ ਚਲ ਡੈਡੀ ਬਸ ਕਰੋ ਉਹ ਆ ਜਾਂਦਾ ਫਿਰ ਆਪਾਂ ਦੇਖ ਲੈਂਦੇ ਹਾਂ ਇੱਧਰਲੇ ਪਾਸਿਓਂ ਤਾਂ ਲੱਗਦਾ ਪੂਰਾ ਸਾਫ਼ ਹੋ ਗਿਆ ਬਟ ਜਦੋਂ ਆਪਾਂ ਇੱਧਰਲੇ ਪਾਸੇ ਜਾਂਦੇ ਹਾਂ ਨਾ ਅਤੇ ਇੱਧਰੋਂ ਥੋੜ੍ਹਾ ਜਿਹਾ ਦੇਖੋ ਇੱਥੇ ਦੀਂਦਾ ਵਾ ਹੁਣ ਇਹਦੀ ਖਾਤਰ ਕੀ ਕਰਿਆ ਜਾਵੇ ਉਹ ਆਪਾਂ ਸੋਚਦੇ ਹਾਂ ਹਲੇ ਆਪਾਂ ਇੱਕ ਆਪਣਾ ਰੰਗ ਵਾਲਾ ਬਾਈ ਆਉਂਦਾ ਜੇ ਉਹਨੇ ਹੱਲ ਕਰਤਾ ਠੀਕ ਆ ਨਹੀਂ ਫਿਰ ਦੇਖਦੇ ਹਾਂ ਮੈਨੂੰ ਲੱਗਦਾ ਇੱਥੋਂ ਕਦੋਂ ਫਿਰ ਥੱਲੇ ਉਹ ਦੁਬਾਰਾ ਲਿਆ ਹੋਊਗਾ ਉਹਨਾਂ ਦਾ ਸਮਾਨ ਲੈਟਸ ਸੀ ਚਲੋ ਆਪਾਂ ਆਪਦੀ ਪੂਰੀ ਟਰਾਈ ਮਾਰ ਲਈ ਹੁਣ ਇੱਕ ਵਾਰੀ ਉਹ ਵੀ ਆਪਦੀ ਟਰਾਈ ਮਾਰ ਲਊ ਅਤੇ ਹੁਣ ਟਾਈਮ ਹੋ ਗਿਆ ਦੁਪਹਿਰ ਦੇ 2:30 ਨਾ ਅੱਜ ਹਾਲੇ ਤੱਕ ਸਵੇਰ ਦੀ ਰੋਟੀ ਖਾਧੀ ਆ ਚੱਲ ਦੁਪਹਿਰ ਦੀ ਤਾਂ ਖਾਣੀ ਕੀ ਆ ਨਾ ਹਾਲੇ ਤੱਕ ਨਹਾਤੇ ਹਾਂ ਡੈਡੀ ਹੁਣੀ ਜਦੋਂ ਸਵੇਰੇ ਮੇਲੇ ਤੋਂ ਆਏ ਸੀ ਭਾਵੇਂ ਮੱਥਾ ਟੇਕ ਕੇ ਉਦੋਂ ਜਲੇਬੀਆਂ ਲੈ ਕੇ ਆਏ ਸੀ ਅਤੇ ਬਰਫੀ ਲੈ ਕੇ ਆਏ ਸੀ ਚਾਹ ਨਾਲ ਜਲੇਬੀਆਂ 2 ਜ਼ਰੂਰ ਖਾਲੀਆਂ ਸੀ ਅਤੇ ਹੁਣ ਪਵਨ ਨਾਲੇ ਦੁਪਹਿਰ ਦੀ ਰੋਟੀ ਨੂੰ ਸਾਗ ਨੂੰ ਤੜਕਾ ਲਾਉਣ ਲੱਗੀ ਆ ਨਾਲੇ ਚਾਹ ਬਣਾਉਣ ਲੱਗੀ ਹੈ ਪਰਸੋਂ ਰਾਤ ਵੀ ਸਾਗ ਖਾਧਾ ਕੱਲ੍ਹ ਸਵੇਰੇ ਵੀ ਸਾਗ ਖਾਧਾ ਕੱਲ੍ਹ ਰਾਤ ਨੂੰ ਵੀ ਸਾਗ ਖਾਧਾ ਅੱਜ ਦੁਪਹਿਰੇ ਵੀ ਸਾਗ ਖਾਣਾ ਚੌਥਾ ਗੇੜਾ ਬਾਈ ਆਪਾਂ ਨੂੰ ਛੋਟੇ ਹੁੰਦੇ ਜਾਂ ਸਕੂਲ 'ਚ ਕਦੇ ਨਾ ਕਦੇ ਇੱਕ ਚੀਜ਼ ਸਿਖਾਈ ਗਈ ਹੋਊਗੀ ਕਿ ਹਰ ਪ੍ਰੋਬਲਮ ਦਾ ਕੋਈ ਨਾ ਕੋਈ ਸਲਿਊਸ਼ਨ ਹੁੰਦਾ ਵਾ ਸੋ ਉਵੇਂ ਹੀ ਅਸੀਂ ਟਰਾਈ ਕਰੀ ਗਏ ਕਿ ਇਹ ਪ੍ਰੋਬਲਮ ਦਾ ਕੋਈ ਨਾ ਕੋਈ ਸਲਿਊਸ਼ਨ ਤਾਂ ਹੋਊਗਾ ਅਸੀਂ ਬੜੇ ਲੱਲੇ ਭੱਬੇ ਕੀਤੇ ਸਾਡੇ ਤੋਂ ਤਾਂ ਇਹਦਾ ਕੋਈ ਸਲਿਊਸ਼ਨ ਨਿਕਲਿਆ ਨਹੀਂ ਹੈਗਾ ਰੰਗ ਵਾਲਾ ਵੀਰ ਆਇਆ ਉਹਨੇ ਵੀ ਦੇਖਿਆ ਉਹ ਕਹਿੰਦਾ ਵੀ ਇਹਦਾ ਕੋਈ ਸਲਿਊਸ਼ਨ ਨਹੀਂ ਹੈਗਾ ਵੀ ਇਹ ਸਾਫ਼ ਤਾਂ ਹੋ ਜੂਗੀ ਬਟ ਜਿੱਥੇ ਜਿੱਥੇ ਉਹ ਫੈਵੀਕਵਿੱਕ ਡੁੱਲੀ ਹੋਈ ਆ ਉੱਥੋਂ ਉੱਥੋਂ ਉਹ ਚਮਕ ਵੱਧਦੀ ਰਹੂਗੀ ਪਰ ਹੁਣ ਇਹਦਾ ਮਤਲਬ ਇਹ ਨਹੀਂ ਹੈਗਾ ਇਹਦਾ ਕੋਈ ਸਲਿਊਸ਼ਨ ਨਹੀਂ ਹੈਗਾ ਇਹਦਾ ਸਲਿਊਸ਼ਨ ਹੁਣ ਇਹੀ ਆ ਕਿ ਆਪਾਂ ਨੂੰ ਉਹ ਦੋਨੀ ਫੱਟੀਆਂ ਉਹ ਚੇਂਜ ਕਰਨੀਆਂ ਪੈਣੀਆਂ ਨੇ ਅਤੇ ਜਿਹੜੀ ਆਪਣੀ ਲੈਟ ਆ ਉਹਦਾ ਆਪਣੇ ਕਿਸੇ ਬਹੁਤ ਚੱਕਰ ਹੈ ਨਹੀਂਗਾ ਉਹਦਾ ਆਪਣੇ ਮਤਲਬ ਇੱਥੋਂ ਲਿਆਉਂਦੀ ਵੀ ਨੇੜੇ ਵੀ ਆ ਗਰੰਟੀ 'ਚ ਉਹਦਾ ਰਿਪਲੇਸ ਹੋ ਜਾਣੇ ਆ ਬਟ ਜਿਹੜਾ ਫੱਟੀਆਂ ਨੇ ਆਪਾਂ ਵਾਲੇ ਫੱਟੀਆਂ ਪੱਟੀਆਂ ਨਹੀਂ ਹੈਗੀਆਂ ਉਹ ਫੱਟਾਂਗੇ ਉਦੋਂ ਕਿਉਂਕਿ ਹੋ ਸਕਦਾ ਇਹਦੇ ਨਾਲ ਦੀਆਂ ਸੇਮ ਨਾ ਮਿਲਣ ਹੁਣ ਉਹ ਆਪਣੀ ਇੱਕ ਹੁਣ ਬਿੱਗ ਥਿੰਗ ਟੂ ਵਰੀ ਆ ਵੀ ਜੇ ਉਹ ਨਾ ਮਿਲੀ ਫਿਰ ਇਹਦਾ ਇਹ ਹੋ ਜੂਗਾ ਵੀ ਇਹਦਾ ਕੋਈ ਸਲਿਊਸ਼ਨ ਨਹੀਂ ਹੈਗਾ ਹਾਲੇ ਤਾਂ ਇਹਦਾ ਸਲਿਊਸ਼ਨ ਹੈਗਾ ਵਾ ਅਤੇ ਬਾਕੀ ਹੋਰ ਇਹਦੇ ਵਿੱਚ ਕੋਈ ਇਹ ਨਹੀਂ ਹੈਗਾ ਕਿ ਬਹੁਤੇ ਪੈਸੇ ਪੂਏ ਖਰਾਬ ਹੋਏ ਜਾਂ ਕੁਛ ਹੋਰ ਖਰਾਬ ਹੋਇਆ ਸਭ ਤੋਂ ਵੱਧ ਹੋਇਆ ਟਾਈਮ ਕਿਉਂਕਿ ਕੱਲ੍ਹ ਵੀ 3-4 ਘੰਟੇ ਟਰਾਈ ਕੀਤੀ ਉਹਨੂੰ ਸਾਫ਼ ਕਰਨ ਦੀ ਬਟ ਕੋਈ ਹੱਲ ਨਹੀਂ ਹੋਇਆ ਅਤੇ ਅੱਜ ਵੀ ਟਰਾਈ ਕਰੀ ਗਿਆ ਕੋਈ ਹੱਲ ਨਹੀਂ ਹੋਇਆ ਅਤੇ ਇੱਕ ਨੁਕਸਾਨ ਹੋਰ ਆ ਕਿ ਆਪਣੀ ਵੀਡੀਓ ਥੋੜ੍ਹੀ ਜਿਹੀ ਲੇਟ ਹੋ ਜਾਣੀ ਆ 1-2 ਦਿਨ ਹੋਰ ਕਿਉਂਕਿ ਹੁਣ ਅੱਜ ਮੈਂ ਹੁਣ ਫੱਟੀਆਂ ਲੈਣ ਜਾਊਂਗਾ ਅਤੇ ਫਿਰ ਆਊਂਗਾ ਫਿਰ ਉਹ ਦੁਬਾਰਾ ਲੱਗਣਗੀਆਂ ਅਤੇ ਫਿਰ ਤਿਆਰੀ ਹੋਊ ਸਾਰੀ ਅਤੇ ਚਲੋ ਹੁਣ ਠੀਕ ਆ ਹੁਣ ਆਪਾਂ ਦੇਖਦੇ ਹਾਂ ਹੋਰ ਕੀ ਕਰਦੇ ਹਾਂ ਸੋਚੋ ਸੋਚੋ ਤੁਸੀਂ ਵੀ ਸੋਚੋ
ਇਹ ਵੀਡੀਓ ਬਣਾਉਣ ਆਇਆ ਬਟ ਅਸੀਂ ਸੋਚ ਰਿਹਾ ਕੀ ਬੋਲਣਾ ਮੈਂ ਮੜਾ ਦਿਮਾਗ ਤੇ ਜ਼ੋਰ ਪਾਓ ਤੇਰਾ ਨਾਮ ਕੀ ਆ ਪ੍ਰਭਜੋਤ ਸਿੰਘ ਗਰੇਵਾਲ ਤੇਰਾ ਨਾਮ ਕੀ ਆ ਮਨਪ੍ਰੀਤ ਸਿੰਘ ਗਰੇਵਾਲ ਮਨਪ੍ਰੀਤ ਸਿੰਘ ਗਰੇਵਾਲ ਇਹ ਸਾਈਕਲ ਦੇਖੋ ਇਹਦਾ ਇੱਕ ਪਰਲੇ ਦਾ ਸਾਈਕਲ ਦੀ ਕੀਮਤ ਹੈਗੀ 19,000 ਉਹ ਇੰਨੇ ਪੈਸੇ ਤੂੰ ਫਿਰ ਮੋਟਰਸਾਈਕਲ ਕਿੰਨੇ ਵਾਲਾ ਲਏਗਾ ਕਿਹੜੀ ਕਲਾਸ ਚ ਪੜ੍ਹਦੇ ਹੋ ਫੋਰਥ ਤੂੰ ਵੀ ਫੋਰਥ ਤੂੰ ਵੀ ਫੋਰਥ ਚ ਇੱਕੋ ਜਿਹੇ ਕਿਉਂ ਜਮਾਈ ਹਾਂਜੀ ਇੱਕੋ ਉਮਰ ਦੇ ਓਕੇ ਗੁੱਡ ਹੋਰ ਨਵੀਤਾ ਜੀ ਠੀਕ ਠੀਕ ਠਾਕ ਤੁਸੀਂ ਵੀ ਠੀਕ ਠਾਕ ਜੀ ਪਿੱਛੇ ਜਨਰੇਟਰ ਦੀ ਆਵਾਜ਼ ਬਾਹਲੀ ਆ ਰਹੀ ਹੈ ਸ਼ਾਇਦ ਤੁਹਾਨੂੰ ਆਵਾਜ਼ ਥੋੜ੍ਹੀ ਜਿਹੀ ਘੱਟ ਕਲੀਅਰ ਸੁਣ ਰਹੀ ਹੋਊ ਅਤੇ ਹੁਣ ਜਵਾਨਾਂ ਨੇ ਕੋਕ ਪੀ ਲਿਆ ਅਤੇ ਹੋਰ ਕੋਈ ਗੱਲਬਾਤ ਕਰ ਤੁਸੀਂ ਸੁਣਾ ਤਾ ਦੋ ਯਾਰ ਹੈ ਇਹ ਹੱਸੀ ਜਾਂਦਾ ਮੈਂ ਗੱਲ ਦੇਖੀ ਆ ਜਦੋਂ ਵੀ ਸਾਡੇ ਕੋਲ ਅੱਗੇ ਸਾਰਿਆਂ ਨੇ ਸੰਗਾਂ ਲਾ ਜਾਂਦੇ ਆ ਯਾਰ ਚਲੋ ਹੁਣ ਮੈਂ ਨਹਾ ਲਾਂ ਕਿਉਂਕਿ ਸਨੀ ਨੇ ਆ ਜਾਣਾ ਅਤੇ ਆਈ ਹੈਵ ਟੂ ਗੋ ਤੁਹਾਨੂੰ ਗਾਹਾਂ ਵਾਲੀ ਵੀਡੀਓ ਹੀ ਪਤਾ ਲੱਗੂ ਅਤੇ ਬਾਕੀ ਹੁਣ ਸਾਰੀ ਵੀਡੀਓ ਪਵਨ ਦੇ ਹਵਾਲੇ ਆ ਚਲੋ ਠੀਕ ਆ ਬਾਏ ਫਿਰ ਹੈਂ ਫਿਰ ਆਇਓ ਕਿਹੜਾ ਮਾਰਿਓ ਆ ਦੇਖੋ ਮੈਂ ਤਾਂ ਇਹਦੇ ਹੈਰਾਨ ਆਏ ਪਤਾ ਨਹੀਂ ਸਾਈਕਲ ਕਿਵੇਂ ਚਲਾਉਂਦਾ ਐਡਾ ਵੱਡਾ ਲਿਆ ਤਾਂ ਮੈਂ ਖੋਲ ਦਿੰਦੀ ਹਾਂ ਬਾਏ ਬਾਏ ਹਾਂਜੀ ਟਾਈਮ ਹੋ ਗਿਆ ਦੁਪਹਿਰ ਦਾ ਇੱਕ ਪਿੰਦਰ ਤਾਂ ਲੁਧਿਆਣੇ ਨੂੰ ਚਲੇ ਗਏ ਸੀਗੇ ਅੱਜ ਨਾ ਪਿੰਦਰ ਜਦੋਂ ਲੁਧਿਆਣੇ ਤੋਂ ਘਰੇ ਵਾਪਸ ਆਉਣਗੇ ਉਹਨਾਂ ਨੇ ਬਹੁਤ ਖੁਸ਼ ਹੋਣਾ ਕਿਉਂਕਿ ਪਹਿਲੀ ਵਾਰੀ ਅੱਜ ਉਹਨਾਂ ਲਈ ਵੀ ਕੋਈ ਕੋਰੀਅਰ ਆਇਆ ਮੀਨਸ ਕਿ ਕੋਈ ਚੀਜ਼ ਆਈ ਆ ਹੁਣ ਇਹ ਕੋਰੀਅਰ ਆਪਾਂ ਉਹਨਾਂ ਦੇ ਆਇਆਂ ਤੋਂ ਹੀ ਖੋਲ੍ਹਾਂਗੇ ਇਹ ਤੁਹਾਨੂੰ ਕੀ ਆਇਆ ਕਿੱਥੋਂ ਆਇਆ ਇਹ ਤੁਹਾਨੂੰ ਅਗਲੀ ਵੀਡੀਓ 'ਚ ਪਤਾ ਲੱਗ ਜੂਗਾ ਸੋ ਹੁਣ ਪਹਿਲਾਂ ਜਿਹੜਾ ਮਾੜਾ ਮੋਟਾ ਕੰਮ ਆ ਉਹ ਕਰ ਲਈਏ ਫਿਰ ਦੇਖਦੇ ਉਸ ਤੋਂ ਬਾਅਦ ਕੀ ਕਰਦੇ ਹਾਂ ਅੱਜ ਪਿੰਦਰ ਨੇ ਮੈਨੂੰ ਜ਼ਿੰਮੇਵਾਰੀ ਦਿੱਤੀ ਆ ਵੀਡੀਓ ਬਣਾਉਣ ਦੀ ਅਤੇ ਬਸ ਮੈਂ ਤਾਂ ਕੁਛ ਨਹੀਂ ਕਰਨਾ ਹੈਗਾ ਮੈਂ ਤਾਂ ਵੀਡੀਓ ਐਂਡ ਕਰਨੀ ਆ ਦੈਟਸ ਇਟ ਚਲੋ ਠੀਕ ਆ ਜੀ ਮਿਲਦੇ ਤੁਹਾਨੂੰ ਥੋੜ੍ਹੇ ਟਾਈਮ ਬਾਅਦ ਇੱਕ ਗੱਲ ਹੋਰ ਸਾਡੇ ਘਰੇ ਸਿਰਫ ਹਲੇ ਤੱਕ ਇਕੱਲੇ ਮੰਮੀ ਹੋਈ ਨੇ ਜਿਨ੍ਹਾਂ ਦੇ ਕੋਵਿਡ ਦੀ ਦੋਨੇ ਡੋਜ਼ ਲੱਗ ਗਈਆਂ ਨੇ ਮੀਨਸ ਕਿ ਕੋਵਿਡ ਵੈਕਸੀਨ ਦੀਆਂ ਦੋਨੇ ਡੋਜ਼ ਲੱਗ ਗਈਆਂ ਨੇ ਮੇਰੇ ਪਿੰਦਰ ਦੇ ਡੈਡੀ ਦੇ ਲਈ ਸਾਡੇ ਤਿੰਨਾਂ ਦੇ ਇੱਕ ਇੱਕ ਡੋਜ਼ ਹੀ ਲੱਗਿਆ ਸੋ ਸਾਡੇ ਵੀ ਹੁਣ ਸੈਕਿੰਡ ਡੋਜ਼ ਵਾਲੇ ਦਿਨ ਨੇੜੇ ਹੀ ਆ ਰਹੇ ਨੇ ਸੋ ਹੁਣ ਆਪਾਂ ਸੈਕਿੰਡ ਡੋਜ਼ ਵੀ ਲਵਾ ਕੇ ਉਸ ਤੋਂ ਬਾਅਦ ਆਪਾਂ ਫ੍ਰੀ ਹਾਂ ਫਿਰ ਆਪਾਂ ਕਿਤੇ ਵੀ ਆ ਜਾ ਸਕਦੇ ਹਾਂ ਫਿਰ ਮਤਲਬ ਇਹ ਆ ਵੀ ਜਦੋਂ ਆਪਾਂ ਕਿਤੇ ਵੀ ਘੁੰਮਣ ਜਾਣਾ ਕਿਸੇ ਹੋਰ ਸਟੇਟ 'ਚ ਜਾਣਾ ਵਾ ਆਪਾਂ ਨੂੰ ਕੋਵਿਡ ਟੈਸਟ ਦੀ ਲੋੜ ਨਹੀਂ ਹੈਗੀ ਜੇ ਆਪਣੇ ਦੋਨੇ ਡੋਜ਼ ਲੱਗੀਆਂ ਹੋਈਆਂ ਨੇ ਸੋ ਠੀਕ ਆ ਜੀ ਹੁਣ ਫਿਰ ਦੇਖਦੇ ਹਾਂ ਆਪਾਂ ਕੀ ਕਰਦੇ ਹਾਂ ਮਾੜਾ ਮੋਟਾ ਰੋਟੀ ਪਾਣੀ ਖਾਂਦੇ ਹਾਂ ਫਿਰ ਮਿਲਦੇ ਹਾਂ ਅਤੇ ਬਾਕੀ ਆਪਾਂ ਨੇ ਲੈਪਟੋਪ 'ਚ ਆਪਾਂ ਸਾਰਾ ਫੋਨ 'ਚੋਂ ਡਾਟਾ ਟ੍ਰਾਂਸਫਰ ਕਰ ਲਿਆ ਬਸ ਆਹ ਲਾਸਟ ਦੋ ਤਿੰਨ ਕਲਿੱਪਾਂ ਹੀ ਨੇ ਹਲੇ ਵੀਡੀਓ ਐਂਡ ਕਰਨੀਆਂ ਦੋ ਤਿੰਨ ਕਲਿੱਪਾਂ ਹੀ ਨੇ ਜਿਹੜੀਆਂ ਪਾਉਣੀਆਂ ਨੇ ਸੋ ਹੁਣ ਉਹ ਵੀ ਆਪਾਂ ਪਾ ਲਈਏ ਅਤੇ ਫਿਰ ਉਦੋਂ ਬਾਅਦ ਆਪਾਂ ਕਰੀਏ ਆਪਣੀ ਐਡੀਟਿੰਗ ਸ਼ੁਰੂ ਅਤੇ ਕੰਮ ਨਿਬੇੜੀਏ ਅਤੇ ਇੱਕ ਗੱਲ ਹੋਰ ਅਸੀਂ ਨਾ ਆਪਣੇ ਰੂਮ 'ਚ ਜਿਹੜੇ ਆਪਾਂ ਪਰਦੇ ਲਾਉਣੇ ਆ ਉਹ ਅਸੀਂ ਇਸ ਟਾਈਪ ਸੋਚ ਰਹੇ ਹਾਂ ਵੀ ਥੋੜ੍ਹੇ ਜਿਹੇ ਇਸ ਸਟਾਈਲ ਦੇ ਲਵਾਈਏ ਮੀਨਸ ਕਿ ਇਹਦਾ ਚਲੋ ਆਪਣੇ ਥੋੜ੍ਹਾ ਜਿਹਾ ਪੁਰਾਣਾ ਵਾ ਥੋੜ੍ਹਾ ਜਿਹਾ ਜਿਵੇਂ ਅੱਜ ਕੱਲ੍ਹ ਨਿਊ ਚੱਲਦੇ ਆ ਵੀ ਥੋੜ੍ਹੇ ਜਿਹੇ ਇਸ ਤਰ੍ਹਾਂ ਲਵਾਈਏ ਬਾਕੀ ਤੁਸੀਂ ਵੀ ਸਲਾਹ ਦਿਓ ਵੀ ਕੋਈ ਡਿਜ਼ਾਈਨ ਵਾਲੇ ਲਵਾਈਏ ਵੀ ਜਾਂ ਆਪਾਂ ਥੋੜ੍ਹੇ ਜਿਹੇ ਸਿੰਪਲੀ ਲਵਾ ਲਈਏ ਅਤੇ ਇੱਕ ਗੱਲ ਬੈਠ ਕੇ ਜਾ ਕੇ ਮੈਨੂੰ ਹੋਰ ਯਾਦ ਆਈ ਕੱਲ੍ਹ ਮੇਰੇ ਨਾਲ ਬਹੁਤ ਵੱਡੀ ਫਲੋਰ ਹੋਈ ਜਿਵੇਂ ਕੱਲ੍ਹ ਨਹੀਂ ਮਤਲਬ ਜਿਹੜੀ ਆਪਾਂ ਕੱਲ੍ਹ ਪਰਸੋਂ ਵੀਡੀਓ ਅਪਲੋਡ ਕੀਤੀ ਸੀ ਉਹਦੇ ਵਿੱਚ ਮੈਂ ਪੁੱਛਿਆ ਸੀਗਾ ਵੀ ਜਿਹੜਾ ਲੇਜ਼ ਦੇ ਉੱਤੇ 2 GB ਡਾਟਾ ਹੁੰਦਾ ਵਾ ਵੀ ਉਹ ਤੁਹਾਨੂੰ ਕਦੇ ਕਿਸੇ ਨੂੰ ਮਿਲਿਆ ਕਿ ਨਹੀਂ ਮਿਲਿਆ ਸਾਰਿਆਂ ਦੇ ਕਮੈਂਟ ਮੋਸਟਲੀ ਇਹੀ ਆਏ ਵੀ ਹਾਂਜੀ ਮਿਲਦਾ ਏਅਰਟੈਲ ਨੰਬਰ 'ਤੇ ਮਿਲਦਾ ਅਤੇ ਮੈਨੂੰ ਉਹ ਕਮੈਂਟਾਂ ਤੋਂ ਪਤਾ ਲੱਗਿਆ ਅਤੇ ਬਾਅਦ 'ਚੋਂ ਪਿੰਦਰ ਤੋਂ ਪਤਾ ਲੱਗਿਆ ਵੀ ਇਹ ਸਿਰਫ ਏਅਰਟੈਲ ਸਿਮ 'ਤੇ ਮਿਲਦਾ ਵਾ ਆਈਡੀਆ ਦਾ ਨਹੀਂ ਮਿਲਦਾ ਅਤੇ ਨਾ ਹੀ ਮੇਰੇ ਯਾਦ ਸੀਗਾ ਵੀ ਮੇਰੀ ਸਿਮ ਦਾ ਆਈਡੀਆ ਦੀ ਹੈ ਸੋ ਮੈਨੂੰ ਡਾਟਾ ਉਹ ਕਿੱਥੋਂ ਮਿਲਣਾ ਸੀਗਾ ਸੋ ਚਲੋ ਕੋਈ ਨਹੀਂ ਕਦੇ ਕਦੇ ਹੋ ਜਾਂਦਾ ਪਿੰਦਰ ਬਹੁਤ ਜ਼ਿਆਦਾ ਹੱਸੇ ਕਹਿੰਦੇ ਤੂੰ ਕੁਛ ਵੀ ਕਦੇ ਵੀ ਕੁਛ ਵੀ ਪੁੱਛ ਲੈਂਦੀ ਹਾਂ ਸੋ ਚਲੋ ਕੋਈ ਨਹੀਂ ਕਦੇ ਕਦੇ ਹੋ ਜਾਂਦਾ ਸੋ ਹੁਣ ਆਪਾਂ ਆਹ ਵੀਡੀਓ ਕਰਦੇ ਹਾਂ ਇੱਥੇ ਹੀ ਐਂਡ ਜੇ ਵੀਡੀਓ ਵਧੀਆ ਲੱਗੀ ਹੋਈ ਤਾਂ ਵੀਡੀਓ ਨੂੰ ਲਾਈਕ ਕਰਿਓ ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਓ ਚਲੋ ਜੀ ਠੀਕ ਆ ਹੁਣ ਮਿਲਦੇ ਆਪਾਂ ਅਗਲੀ ਵੀਡੀਓ 'ਚ ਬਾਏ ਬਾਏ ਅਤੇ ਜਿਹੜਾ 2 GB ਡਾਟਾ ਵਾਲੀ ਗੱਲ ਸੀ ਉਹਦੇ ਲਈ ਸੋਰੀ ਕਦੇ ਕਦੇ ਹੋ ਜਾਂਦਾ ਚਲੋ ਠੀਕ ਆ ਜੀ ਹੁਣ ਆਪਾਂ ਵੀਡੀਓ ਐਡਿਟ ਕਰ ਲਈਏ